हाँ जी, सत श्री अकाल सारिया नूं। अज असीं लैके आए हाँ एक लेटेस्ट न्यूज़ इंटरनेशनल स्टूडेंट्स के लिए। वैसे तो काफ़ी जाने नूं पता होना है इस न्यूज़ के बारे, सुनिया होना है, बट असीं सोचा कि वैसे भी काफ़ी दिन हो गया, कोई वीडियो नहीं अपलोड हुई, तो अज यही न्यूज़ शेयर कर दें। तो न्यूज़ ये आ कि कोई भी जो इंटरनेशनल स्टूडेंट्स आस्ट्रेलिया आऊगा, वो अपनी जी स्टडी आप जी कोई इंडिया तो आता या किसी तो भी आता है, उन्होंने उही कंटिन्यू करनी पैनी आ। मीनस कि जिदा पहला हुंदा सीगा कि आपां नूं अगर हाँ लगता कि पीआर लिस्ट दे विच नहीं हैगी जां इहदे विच अपना इंट्रस्ट नहीं हैगा, हार्ड लग रही है जो कुछ भी आ ना, तो आपां नूं चेंज कर सकते हुंदे सीगे आफ्टर सिक्स मंथ तक करनी पैंदी सी, और बाद विच चेंज कर लैंदे सीगे। तो उहदे वास्ते आपां नूं कुछ ज़्यादा मीनस कि करना नहीं पैंदा सी, आपां ईजीली अपनी उह लै के कोई भी यूनिवर्सिटी तो आपां लैटर लै लैंदे सीगे कैंसलेशन दा जो कुछ भी आ, तो आपां नैक्सट स्टडी लै लैंदे सीगे। बट हुण इह आ कि चेंज मीनस कि उन्होंने कुछ नवे रूल कर दिते हैं, जिन्हें स्टडी चेंज करनी है, तुहाडा नहीं इंट्रस्ट हैगा, तुसीं इदां अपनी मर्जी नाल नहीं कर सकते, कोई फॉर्म होगा वह फिल करके होम मिनिस्टर की अपरूवल तो बिना नहीं आप कर सकते। हाँ, कोई बहुत वैलिड रीजन देना पैना है, अगर वह अपरूव करूंगे आप फिर कर सकते हैं। अगे इदा हुंदा सीगा कि जिदा हुण असीं स्टडी बैचलर ऑफ बिजनेस लैके आए सीगे, हां असीं खुद भी आके चेंज कीती सी, ते उस तों बाद जदों कुकरी लैणी सीगी असीं बैचलर दी डिग्री 6 मंथ बाद होल्ड करवा लई सीगी। सो की उन्हां नूं असीं दसणा सीगा कि हां असीं अपने डिप्लोमे तों बाद इह परस्यू करांगे, बट हुण इदां दा कुछ नहीं हैगा। हां मींस कि अगे हुंदा सी कि आपां ओही वीजा रख लैंदे सीगे ते आपां स्टडी दूजी कर लैंदे सीगे, बट हुण इदां नहीं हैगा। हुण उन्हां ने इह कर दित्ता कि हां जेकर तुसीं चेंज करनी आ तां पूरा वैलिड रीजन चाहीदा, ते ए नहीं कि यूनिवर्सिटी तो आपां लैटर लैके जां कुछ भी इदां नहीं कर सकते, होम मिनिस्टर तो जिहड़ा फैडरल होम मिनिस्टर आ उह तों अप्रूवल लैनी पैनी आ, उह अप्रूव करूगा फिर आपां चेंज कर सकदे आ, वैसे नहीं हैगा। ते ए जिहड़े रूल आ ए 1st of July तो स्टार्ट होणे आ, जिहड़ी आ 1st of July आ 2022 वाली, ते उदों तो स्टार्ट होणे आ, उस तों बाद जिहड़ा भी आऊगा जां उह स्टडी चेंज करना चाहूगा फिर उहदी स्टडी ईजीली नहीं चेंज होणी हैगी। मतलब कि जिन्हां ने 1 July तो बाद अपनियां एप्लीकेशन सबमिट करवाउणियां उहनां लई इह रूल एप्लीकेबल होगा, जिहड़े हुण इत्थे स्टडी कर रहे आ जां जिन्हां ने आउणा आ 1 July तो पहलां उह कर सकदे आ। हांजी, ते मतलब इहदे विच तां इही कह सकदे आ कि जदों तुसीं आउंदे आ पहलां ही हुण उह स्टडी लै के आओ, क्योंकि पहलां इंडिया तो हुंदा सीगा कि हाँ कोई भी स्टडी लै लो कोई ना आपां जाके कर ही लैणा, हैना, असीं भी तुहानूं शायद लास्ट वीडियो दे विच इही दस्सदे हुंदे सीगे हाँ कि उत्थों कोई भी लै लो, बट हुण इह आ कि ਤੁਸੀਂ ਜਿਹੜੀ ਵੀ ਸਟੱਡੀ ਲੈਣੀ ਆ ਆਪਣੀ ਮਤਲਬ ਕਿ ਨਾ ਪੂਰਾ ਦੇਖ ਕੇ ਲਿਓ ਕਿ ਜਿਹਦੇ ਪੀ ਆਰ ਲਿਸਟ 'ਚ ਵੀ ਹੋਵੇ ਅਤੇ ਤੁਹਾਡਾ ਉਹਦੇ ਵਿੱਚ ਇੰਟਰਸਟ ਵੀ ਹੋਵੇ ਕਿ ਤੁਸੀਂ ਆ ਕੇ ਉਹਨੂੰ ਕਰ ਸਕੋ, ਕਿਉਂਕਿ ਕਈ ਵਾਰੀ ਆਪਣੀ ਉਹ ਸਟਰੀਮ ਨਹੀਂ ਹੁੰਦੀ ਹੈਗੀ ਸਟੱਡੀ, ਆਪਾਂ ਹੋਰ ਲੈ ਲੈਂਦੇ ਹਾਂ ਕਿ ਚਲੋ ਕੋਈ ਨਾ ਚੇਂਜ ਕਰ ਲਾਂਗੇ, ਹੈ ਨਾ, ਬਟ ਹੁਣ ਇੱਦਾਂ ਈਜ਼ੀਲੀ ਨਹੀਂ ਹੋਣੀ ਹੈਗੀ, ਇਸ ਲਈ ਪਹਿਲਾਂ ਹੀ ਉਹ ਵਾਲੀ ਸਟੱਡੀ ਲੈ ਕੇ ਹਾਂ ਸਟੱਡੀ ਆਪਣੀ ਕੇਅਰਫੁਲ ਹੋ ਕੇ ਲੈ ਕੇ ਆ। ਅਤੇ ਜਿੱਦਾਂ ਤੁਹਾਨੂੰ ਆਪਣਾ ਦੱਸਦੇ, ਅਸੀਂ ਵੀ ਮੈਂ ਜਦੋਂ ਆਈ ਸੀਗੀ ਬੈਚਲਰ ਆਫ ਬਿਜ਼ਨਸ ਲੈ ਕੇ ਆਈ ਸੀ, ਉਹ 3 years ਦਾ ਸੀਗਾ ਡਿਗਰੀ ਸੀਗੀ, ਅਤੇ ਬਟ ਜਦੋਂ ਅਸੀਂ ਇੱਥੇ ਆ ਗਏ ਮੈਂ ਪਹਿਲਾਂ ਤਾਂ 6 months ਉਹਦੇ ਕਰ ਲਏ ਸੀਗੇ, ਬਟ ਬਾਅਦ ਵਿੱਚ ਜਿੱਦਾਂ ਸਾਨੂੰ ਸਲਾਹ ਦੇਣ ਲੱਗ ਗਏ ਕਿ ਹਾਂ ਇਹਦੇ ਵਾਸਤੇ ਪੁਆਇੰਟ ਬਹੁਤ ਆ, ਪੀ ਆਰ ਲਈ ਥੋੜ੍ਹਾ ਹਾਰਡ ਆ, ਤੁਸੀਂ ਕੋਈ ਡਿਪਲੋਮਾ ਵਗੈਰਾ ਲੈ ਲਓ, ਕਿਉਂਕਿ ਮੈਂ 12th ਕੋਈ ਲੈ ਲਓ, ਕਿਉਂਕਿ ਅਗਰ ਆਪਾਂ ਬੈਚਲਰ 'ਚ ਆਉਂਦੇ ਤਾਂ ਆਪਾਂ ਨੂੰ ਮਿਲ ਜਾਂਦਾ ਸੀ, ਮਾਸਟਰ ਵਾਲਿਆਂ ਲਈ ਥੋੜ੍ਹਾ ਹੁੰਦਾ ਸੀਗਾ, ਬਟ +2 ਤੋਂ ਬਾਅਦ ਮਿਲ ਜਾਂਦਾ। ਅਤੇ ਅਸੀਂ ਵੀ ਫਿਰ ਕਿਸੇ ਕੰਸਲਟੈਂਟ ਦੇ ਨਾਲ ਕਰਕੇ ਅਤੇ ਟ੍ਰੇਡ ਕੋਰਸ ਕੁੱਕਰੀ ਲੈ ਲਈ ਸੀਗੀ, ਉਦੋਂ 6 months ਤੱਕ ਹੀ ਉਹ ਕੀਤਾ ਸੀਗਾ। ਇੱਕ ਤਾਂ ਐਕਸਪੈਂਸਿਵ ਵੀ ਬਹੁਤ ਹੁੰਦਾ ਕਿਉਂਕਿ ਸਟੂਡੈਂਟ ਦੇ ਲਈ, ਹੈ ਨਾ, ਫੀਸ ਵੀ ਕਰਨੀ ਆਲਮੋਸਟ $75,000 ਸੀਗੀ ਉਹਦੀ 3 years ਦੀ ਡਿਊਰੇਸ਼ਨ ਦੀ ਫੀਸ। ਹਾਂਜੀ, ਥੋੜਾ ਐਕਸਪੈਂਸਿਵ ਕੁਕਰੀ ਫਿਰ $16,000-$17,000 ਚ ਪੂਰੀ ਹੋ ਜਾਂਦੀ, ਕੰਪਲੀਟ ਹੋ ਜਾਂਦੀ ਆ। ਤੇ ਫਿਰ ਉਦੋਂ ਅਸੀਂ ਇਹੀ ਸੋਚ ਕੇ ਕਿ ਹਾਂ ਉਹਦੇ ਵਿੱਚ ਪੁਆਇੰਟ ਸਿਸਟਮ, ਕੁਕਰੀ ਥੋੜਾ ਜਿਹਾ ਕਹਿ ਦਿੰਦੇ ਕਿ ਇਹਦੀ ਥੋੜੀ ਜਿਹੀ ਪੀਆਰ ਈਜ਼ੀ ਆ, ਹੈ ਨਾ, ਮਤਲਬ ਕਿ ਉਹਨਾਂ ਦੇ ਵਿੱਚ ਪੁਆਇੰਟ ਸਿਸਟਮ ਬਹੁਤ ਜ਼ਿਆਦਾ ਆ, ਬਿਜ਼ਨਸ ਅਕਾਊਂਟਿੰਗ ਜੋ ਵੀ ਹੁੰਦਾ ਆ, ਅਤੇ ਇਸ ਕਰਕੇ ਅਸੀਂ ਉਦੋਂ ਚੇਂਜ ਕਰ ਲਈ ਸੀ, ਕੁਕਰੀ ਲੈ ਲਈ ਸੀ। ਹੁਣ ਸਾਡੀ ਕੁਕਰੀ ਵੈਸੇ ਹੋ ਗਈ ਆ ਕੰਪਲੀਟ, ਬਸ TR ਤੇ ਆਉਣ ਵਾਲੇ ਆ ਥੋੜੇ ਟਾਈਮ ਦੇ ਤੱਕ, ਕੁਝ ਮੰਥ ਤੱਕ ਹਾਂਜੀ ਕਰ ਦਾਂਗੇ ਆਪਾਂ ਉਹ ਅਪਲਾਈ ਕਰ ਦੇਣੀ ਆ। ਸੋ ਮੇਨ ਤਾਂ ਇਹ ਵੀਡੀਓ ਦਾ ਇਹੀ ਸੀਗਾ ਕਿ ਜਿਨ੍ਹਾਂ ਨੇ ਵੀ ਹੁਣ ਅਪਲਾਈ ਕਰਨਾ ਆ ਤੇ ਆਪਣਾ ਕੋਰਸ ਪੱਕਾ ਆਪ ਡਿਸੀਜਨ ਲੈ ਕੇ, ਹੈ ਨਾ, ਕਰੀਅਰ ਚੂਜ਼ ਕਰਕੇ, ਅੱਗੇ ਆਪਾਂ ਆਪ ਨਹੀਂ ਕਹਿੰਦੇ ਸੀ ਕਿ ਕੋਈ ਵੀ ਲੈ ਸਕਦੇ ਸੀ, ਹਾਂ ਅੱਗੇ ਏਜੰਟ ਕੋਈ ਵੀ ਲੈ ਦਿੰਦੇ ਸੀ, ਆਰਟਸ 'ਚ ਕੀਤੀ ਹੁੰਦੀ ਸੀਗੀ, ਕਮਰਸ ਵਾਲੇ ਕੋਰਸਿਸ ਲੈ ਦਿੰਦੇ ਸੀਗੇ, ਤੇ ਕਮਰਸ ਵਾਲੇ ਕਰਦੇ ਸੀਗੇ ਤਾਂ ਸਾਇੰਸ ਵਾਲੇ ਲੈ ਦਿੰਦੇ ਸੀ। ਸੋ ਹੁਣ ਥੋੜਾ ਜਿਹਾ ਸਾਨੂੰ ਕੇਅਰਫੁਲ ਹੋ ਕੇ ਰਹਿਣ ਕੇ ਚੱਲਣਾ ਪੈਣਾ, ਕੋਰਸ ਨੂੰ ਲੈ ਕੇ ਪੂਰਾ ਧਿਆਨ ਰੱਖਿਓ ਕਿ ਹਾਂ ਕਿਹੜਾ ਕੋਰਸ ਆ, ਉਹਨਾਂ ਨੂੰ ਉਹੀ ਕਿਹੋ ਕਿ ਹਾਂ ਜਿਹਦੇ ਵਿੱਚ ਸਾਡਾ ਇੰਟਰਸਟ ਵੀ ਹੋਵੇ ਤੇ ਸਰਚ ਵੀ ਕਰ ਲਿਓ ਕਿ ਪੀਆਰ ਲਈ ਵੀ ਥੋੜਾ ਈਜ਼ੀ ਹੋਵੇ। ਹਾਂਜੀ, ਕਿਉਂਕਿ ਫਿਰ ਜੇ ਇਹਨਾਂ ਨੇ ਇਹ 1 July ਤੋਂ ਇਹਨਾਂ ਨੇ ਪੱਕਾ ਐਪਲੀਕੇਬਲ ਜੇ ਕਰ ਦਿੱਤਾ ਆ ਤੇ ਉਸ ਤੋਂ ਬਾਅਦ ਬਹੁਤ ਪੰਗੇ ਪੈਣੇ ਆ, ਹਾਰਡ ਹੋ ਜਾਣਾ। ਹਾਂਜੀ, ਕਿਉਂਕਿ ਆਕੇ ਅਪਰੂਵਲ ਇਹਨਾਂ ਨੇ ਕਿਹੜੀ ਜਲਦੀ ਸੌਖੀ ਦੇਣੀ ਆ। ਹਾਂਜੀ, ਮੇਨ ਤਾਂ ਸਟੂਡੈਂਟਸ ਨੂੰ ਇਹੀ ਹੁੰਦਾ ਕਿ ਹਾਂ ਪੀਆਰ ਲਿਸਟ 'ਚ ਹੋਵੇ ਕੋਰਸ ਸਾਡਾ, ਫੀਸ ਘੱਟ ਹੋਵੇ, ਹੈ ਨਾ, ਕਿ ਇਸ ਕਰਕੇ ਪੂਰਾ ਇਹ ਗੱਲਾਂ ਦਾ ਧਿਆਨ ਰੱਖ ਕੇ ਫਿਰ ਹੀ ਅਪਲਾਈ ਕਰਿਓ। ਅੱਜ ਦੀ ਵੀਡੀਓ ਵਿੱਚ ਇਹੀ ਅਪਡੇਟ ਦੇਣਾ ਸੀਗਾ, ਕਾਫੀ ਦਿਨ ਹੋ ਗਏ ਸੀ ਵੀਡੀਓ ਅਪਲੋਡ ਨਹੀਂ ਕੀਤੀ ਸੀਗੀ,
ਤੇ ਕੋਈ ਵੀ ਹੋਰ ਕੁਐਸਚਨ ਆਊਗਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਆਨਸਰ ਦੇ ਦਾਂਗੇ, ਟਰਾਈ ਕਰਾਂਗੇ, ਜ਼ਰੂਰ ਕਰਾਂਗੇ। ਬਾਕੀ ਕੰਸਲਟੈਂਟ ਦੇ ਰਿਲੇਟਡ ਬਹੁਤ ਕੁਐਸਚਨ ਆਉਂਦੇ ਆ, ਅਸੀਂ 3 ਵੀਡੀਓਜ਼ 'ਚ ਲਗਾਤਾਰ ਆਪਣੇ ਕੰਸਲਟੈਂਟ ਦਾ ਨੇਮ ਦੱਸਿਆ ਆ, ਬਟ ਵੀਡੀਓ ਨਹੀਂ ਦੇਖਦੇ ਹੈਗੇ ਆ, ਜਸਟ ਸਾਡੀ ਇੱਕ ਵੀਡੀਓ ਦੇਖ ਕੇ ਨਾ ਰੈਂਡਮਲੀ ਉਹੀ ਕੁਐਸਚਨ ਪੁੱਛਣ ਲੱਗ ਪੈਂਦੇ ਆ ਤੁਹਾਡਾ ਕੰਸਲਟੈਂਟ, ਤੁਹਾਡਾ ਕੰਸਲਟੈਂਟ ਕੀਤੀਆਂ ਸੀਗੀਆਂ ਕੁਐਸਚਨ ਆਨਸਰ ਵਾਲੀਆਂ ਸਪੈਸ਼ਲੀ ਥੋੜਾ ਟਾਈਮ ਪਹਿਲਾਂ, ਸਪੈਸ਼ਲੀ ਹਾਂ 2-3 ਵੀਡੀਓਜ਼ ਆ ਲਗਾਤਾਰ ਉਹਨਾਂ ਵਿੱਚ ਦੱਸਿਆ ਕਿ ਅਸੀਂ ESS ਗਲੋਬਲ ਤੋਂ ਅਪਲਾਈ ਕੀਤਾ ਸੀਗਾ ਜਲੰਧਰ ਵਾਲਿਆਂ ਤੋਂ, ਇਹਦੇ ਵਿੱਚ ਵੀ ਕਿਹਾ ਆ ਫਿਰ ਵੀ ਉਹਨਾਂ ਨੇ 2 ਮਿੰਟ ਦੀ ਵੀਡੀਓ ਜਾਂ 1 ਮਿੰਟ ਦੀ ਵੀਡੀਓ ਦੇਖ ਕੇ ਪੁੱਛਣਾ ਕਿ ਤੁਹਾਡਾ ਕੰਸਲਟੈਂਟ ਕਿਹੜਾ ਸੀਗਾ। ਸੋ ਵੀਡੀਓ ਪਲੀਜ਼ ਸਾਰੀ ਦੇਖਿਆ ਕਰੋ ਤਾਂ ਕਿ ਤੁਹਾਨੂੰ ਸਾਰਾ ਇਹ ਆਨਸਰ ਮਿਲੇ। ਬਸ ਜਦੋਂ ਵੀਡੀਓ ਦੇਖਦੇ ਹੁੰਦੇ ਆ ਪੂਰੀ ਦੇਖ ਲਿਆ ਕਰੋ, ਜਿਹੜੇ ਕੁਐਸਚਨ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਰਦੇ ਹੁੰਦੇ ਹੋ ਉਹਨਾਂ ਦੇ ਆਲਰੇਡੀ ਆਨਸਰ ਦਿੱਤੇ ਹੁੰਦੇ ਆ। ਹਾਂਜੀ, ਤੇ ਹਰ ਵਾਰ ਇਦਾਂ ਹੀ ਹੁੰਦਾ ਆ। ਤੇ ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਦੱਸਣਾ ਸੀਗਾ, ਤੇ ਪਲੀਜ਼ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰ ਲਓ। ਇੰਸਟਾਗ੍ਰਾਮ ਦੀ ਆਈਡੀ ਹੈਗੀ ਆ ਮਨਪ੍ਰੀਤ ਹਰਪ੍ਰੀਤ 1921921, ਤੇ ਪਲੀਜ਼ ਉੱਥੇ ਜਾ ਕੇ ਫੋਲੋ ਜ਼ਰੂਰ ਕਰਿਓ, ਤੇ ਫਿਰ ਉੱਥੇ ਵੀ ਅਸੀਂ ਰੈਗੂਲਰਲੀ ਅਪਲੋਡ ਕਰਿਆ ਕਰਾਂਗੇ। ਹਜੇ ਉੱਤੇ ਵੀ ਨਹੀਂ ਕੋਈ ਕੀਤੀ ਸੀਗੀ, ਹਾਂ ਜੇ ਕੁਐਸਚਨ ਹੋਊਗਾ ਉੱਤੇ ਵੀ ਪੁੱਛ ਸਕਦੇ ਆ, ਬਟ ਹਜੇ ਤੱਕ ਮੈਂ ਕਦੀ ਉੱਤੇ ਰਿਕੁਐਸਟ ਨਹੀਂ ਦੇਖੀ ਜਿਆਦਾ ਕੀਤਾ ਨਹੀਂ ਹੈਗਾ। ਹਾਂਜੀ, ਕਿਉਂਕਿ ਲਾਸਟ ਵੀਡੀਓ ਦੇ ਵਿੱਚ ਕਾਫੀ ਵਿੱਚ ਕਿਹਾ ਇੰਨੇ ਫੋਲੋਅਰਸ ਨਹੀਂ ਆਦੇ ਨਹੀਂ ਹੈਗੇ, ਤੇ ਇਸ ਕਰਕੇ ਉੱਤੇ ਇੰਨਾ ਧਿਆਨ ਨਹੀਂ ਦੇਈਦਾ ਹੈਗਾ। ਪਲੀਜ਼ ਉਹਨੂੰ ਫੋਲੋ ਜ਼ਰੂਰ ਕਰਿਓ, ਫਿਰ ਉੱਤੇ ਜ਼ਰੂਰ ਕਰਿਆ ਕਰਾਂਗੇ, ਕੁਛ ਨਾ ਕੁਛ ਅਪਡੇਟ ਉੱਤੇ ਵੀ ਸ਼ੇਅਰ ਕਰਿਆ ਕਰਾਂਗੇ। ਹਾਂਜੀ, ਸੋ ਬਸ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਤੇ ਜਲਦੀ ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।